एबीपी सांझा देख रहे हो तुसी मेरा पिंड मेरा शहर प्रोग्राम लैके मैं दीप्ति हाजर हाँ। पंजाब कांग्रेस च एक बार फिर तो तकरार छिड़ी है। आमो सामने पंजाब कांग्रेस के सबका प्रधान रहे सुनील जाखड़ के भतीजे ते मौजूदा प्रधान राजा वड़िंग ने वार पलटवार हो रहे ने। मामला पहलवानों समर्थन देन ते राजा वड़िंग वालों सुनील जाखड़ ते कसे तंज द है। उधर नवजोत सिंह सिद्धू ने भी मुख्यमंत्री मां नू नसीहत दी है आदे तंज भरे लहजे दे विच निशाना साध्या। उधर मजीठिया दे वालों नवजोत सिंह सिद्धू नू जफ्फी पाउण तों बाद एक कदम होर अगे वधाया गया है जिसते विरोधी पूरा स्वाद लै रहे ने। कैबिनेट मंत्री लालजीत भुल्लर ने तो दोहां नू मिल नवी पार्टी बनाउण दी सलाह दे दित्ती है। ट्वीट्स की यह लड़ाई पंजाब कांग्रेस च मुड़ तो छिड़ी तकरारती है। चाचे सुनील जाखड़ के हक च संदीप जाखड़ आए ने ते नतीजन प्रधान राजा वड़िंग ते संदीप जाखड़ आमो सामने हो गए ने। संदीप जाखड़ ने वड़िंग ते फाइलां संबंधी पंजाब सीएम दे नाल समझौते तक दे इल्जाम लगा दिते ने। दरअसल शुरुआत राजा वड़िंग दे ट्वीट तो हुंदी है। वड़िंग ने पहलवाना दे हक च सुनील जाखड़ नू खड़न दी चुनौती दित्ती सी। राजा वड़िंग ने ट्वीट कर कहा सी कि सुनील जाखड़ जो असली चौधरी ने ओ महिला पहलवाना दे लई खड़न अते नाल ही कहा कि उम्मीद है कि तुसी बीजेपी च कुटन महसूस नहीं कर रहे होवोगे। चाचे तो उठे सवालां ते वार भतीजे संदीप जाखड़ ने कीता है। संदीप जाखड़ ने ट्वीट कर लिखा है कि सुनील जाखड़ असली चौधरी ने अते नाल ही राजा वड़िंग ते फाइलां संबंधी सीएम पंजाब दे नाल समझौते दे इल्जाम लगा दिते ने। पिछली सरकार दौरान राजा वड़िंग ट्रांसपोर्ट मंत्री सन ते विरोधियों वालों घोटाले दे एलीगेशन उन्हां ते लगाए जांदे रहे ने। आप सरकार च भी जांच दी चर्चा छिड़ी है पर विजिलेंस वालों वार वार सारे कांग्रेस दे साबका मंत्रियां विधायकां नू रडार ते लिया जा रहा है पर हाले तक साबका ट्रांसपोर्ट मंत्री राजा वड़िंग ते ना ही ट्रांसपोर्ट महकमे खिलाफ कोई जांच ही छेड़ी गई है। उतरा जदों सरकार उतरी है तेरी वारी आई ते उन्हूं भी पता ते मैनूं भी पता है उथे अठ अठ फुट वालियां चक्कियां ने। ਇਹ ਨਸੀਹਤ ਇੱਕ ਦਿੱਗਜ ਸਿਆਸਤਦਾਨ ਨੇ ਦੂਸਰੇ ਦਿੱਗਜ ਸਿਆਸਤਦਾਨ ਸਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤੀ ਹੈ। ਨਵਜੋਤ ਸਿੱਧੂ ਨੇ ਸੀਐਮ ਮਾਨ ਨੂੰ ਸਲਾਹ ਦਿੱਤੀ ਕਿ ਆਪਣੀਆਂ ਜੜ੍ਹਾਂ ਨਾ ਭੁੱਲੋ। ਤੰਜ ਭਰੇ ਲਹਿਜੇ 'ਚ ਸੀਐਮ ਮਾਨ ਨੂੰ ਚੇਤਾਵਨੀ ਵੀ ਦੇ ਦਿੱਤੀ। ਮੁੱਖ ਮੰਤਰੀ ਦੀ ਕੁਰਸੀ ਲੈਣ ਤੋਂ ਬਾਅਦ ਆਪਣੇ ਹਾਲ ਦਾ ਖਿਆਲ ਕਰਨ ਦੀ ਇਹ ਚੇਤਾਵਨੀ ਹੈ। ਮਜ਼ਾਕੀਆ ਅੰਦਾਜ਼ 'ਚ ਪ੍ਰੋਗਰਾਮ ਦੌਰਾਨ ਮਜੀਠੀਆ ਦੇ ਨਾਲ ਸਟੇਜ ਸ਼ੇਅਰ ਕਰਦੇ ਹੋਏ ਸੀਐਮ ਨੂੰ ਇਸ਼ਾਰਾ ਕੀਤਾ ਕਿ ਸਾਨੂੰ ਦੋਹਾਂ ਨੂੰ ਪਤਾ ਹੈ ਕਿ ਜੇਲ੍ਹ ਅੰਦਰ ਅੱਠ ਅੱਠ ਫੁੱਟ ਦੀਆਂ ਚੱਕੀਆਂ ਹੁੰਦੀਆਂ ਨੇ। ਇਹਨੂੰ ਰੱਬ ਭੁੱਲਿਆ, ਇਹ ਹੰਕਾਰ ਦਾ ਮਰਿਆ ਉਸ ਅਵਸਥਾ 'ਚ ਆ ਗਿਆ ਜਿੱਥੇ ਇਹਨੂੰ ਲੱਗਦਾ। ਔਰ ਇਹਨੇ ਫੋਨ ਕਰਕੇ ਕਿਹਾ, ਕੈਪਟਨ ਸਾਹਿਬ ਦਾ ਇੱਕ ਐਡਵਾਈਜ਼ਰ ਹੁੰਦਾ ਸੀ, ਉਹਨੂੰ ਕਹਿੰਦਾ ਤੈਨੂੰ ਪਤਾ ਚੀਫ ਮਿਨਿਸਟਰ ਰੱਬ ਹੁੰਦਾ। ਰੱਬ ਪੁੱਤਰਾ ਜਦੋਂ ਸਰਕਾਰ ਉਤਰੀ ਹੈ ਤੇਰੀ ਵਾਰੀ ਆਈ ਤੇ ਉਹਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ ਉੱਥੇ ਅੱਠ ਅੱਠ ਫੁੱਟ ਵਾਲੀਆਂ ਚੱਕੀਆਂ ਨੇ। ਕਿਉਂ ਮਿੱਤਰਾ, ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਕਾਂਗਰਸ ਦਾ ਸੱਤਾ 'ਚ ਆਉਣ ਦਾ ਸੁਪਨਾ ਤੋੜ ਦਿੱਤਾ ਸੀ। ਸਰਕਾਰ ਬਣਨ ਬਾਅਦ ਮਾਨ ਸਰਕਾਰ ਲਗਾਤਾਰ ਭ੍ਰਿਸ਼ਟ ਸਾਬਕਾ ਮੰਤਰੀਆਂ ਤੇ ਸਾਬਕਾ ਕਾਂਗਰਸੀ ਵਿਧਾਇਕਾਂ ਤੇ ਸ਼ਿਕੰਜਾ ਕੱਸ ਰਹੀ ਹੈ। ਇਸੇ ਦਰਮਿਆਨ ਹੁਣ ਸਿੱਧੂ ਨੇ ਮਾਨ ਨੂੰ ਨਸੀਹਤ ਦਿੱਤੀ ਹੈ। ਜੱਫੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਮਜੀਠੀਆ ਦੇ ਦੋਸਤੀ ਦੇ ਚਰਚੇ ਹੀ ਹੋ ਰਹੇ ਸਨ ਕਿ ਹੁਣ ਮਜੀਠੀਆ ਨੇ ਇੱਕ ਹੋਰ ਕਦਮ ਅੱਗੇ ਵਧਾਇਆ। ਬਿਕਰਮ ਮਜੀਠੀਆ ਨੇ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਦੀ ਜਲਦ ਰਿਕਵਰੀ ਦੇ ਲਈ ਅਰਦਾਸ ਕੀਤੀ ਹੈ। ਟਵੀਟ ਕਰ ਕੈਂਸਰ ਤੋਂ ਜਲਦ ਠੀਕ ਹੋਣ ਦੀ ਕਾਮਨਾ ਕੀਤੀ। ਮਜੀਠੀਆ ਨੇ ਟਵੀਟ ਕਰ ਲਿਖਿਆ ਕਿ ਨਵਜੋਤ ਕੌਰ ਸਿੱਧੂ ਜੀ ਕੈਂਸਰ ਤੋਂ ਜਲਦੀ ਠੀਕ ਹੋਵੋ, ਵਾਹਿਗੁਰੂ ਉਹਨਾਂ ਨੂੰ ਇਸ ਭਿਆਨਕ ਬਿਮਾਰੀ ਨੂੰ ਦੂਰ ਕਰਨ ਦੀ ਤਾਕਤ ਦੇਣ ਕਿਉਂਕਿ ਕੋਈ ਵੀ ਮਾਂ ਦੀ ਥਾਂ ਨਹੀਂ ਲੈ ਸਕਦਾ। ਜ਼ਿਕਰਯੋਗ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਮਜੀਠੀਆ ਕੱਟੜ ਸਿਆਸੀ ਵਿਰੋਧੀ ਰਹੇ ਨੇ, ਅਕਸਰ ਹੀ ਇੱਕ ਦੂਸਰੇ ਤੇ ਤਿੱਖੇ ਹਮਲੇ ਕਰਦੇ ਰਹੇ, ਪਰ ਹੁਣ ਹਾਲਾਤ ਬਦਲ ਰਹੇ ਨੇ ਤੇ ਰਿਸ਼ਤੇ ਮਧੁਰ ਹੋ ਰਹੇ ਨੇ।
उधर स्वाद विरोधी भी पूरा लै रहे ने। कैबिनेट मंत्री लालजीत भुल्लर ने दोनों नु मिल सांझी पार्टी बना लैण दी सलाह दित्ती है। देखो ए जिहड़ी जफ्फी पई आ, ए जफ्फी ते शुरू तो ही इन्हां रवायती पार्टियां दे लीडरां दी शुरू तो ही ए जफ्फी पई आ, पर कल जिहड़ी जग जाहर होई आ, लोक ते पहले ही जानदे सन कि ए लोक रले होए आ, इन्हां नू ते हुण इक कोई सांझी पार्टी बना लैणी चाहीदी आ, सिद्धू साहब नू, मजीठिया साहब नू, बाजवा साहब नू। ਜਾਨ ਤੋਂ ਖਤਰਾ ਹੈ, ਉਹ ਕਹਿੰਦਾ ਮੇਰੇ ਤੇ ਮਿਸ ਯੂਜ਼ ਕਰ ਸਕਦੇ ਪਾਵਰ ਦਾ ਦੁਰਉਪਯੋਗ, ਸ਼ੰਕਾ ਆ, ਜਦੋਂ ਅਸੀਂ ਸ਼ੰਕਾ ਹੋਵੇ ਉਹਨੂੰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋ ਅਸੀਂ ਉਹਦੇ 'ਤੇ ਉਚਿਤ ਕਾਰਵਾਈ ਬਣਦੀ ਸੀ। ਪਹਿਲਾਂ ਰਾਜਪਾਲ ਤੇ ਹੁਣ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਵਿਜੇ ਸਾਂਪਲਾ मंत्री लालचंद कटारू चक खिलाफ कथित जिंसी शोषण के मामले नु लेके संजीदा ने मामले च एक्शन भी लिया गया। पंजाब पुलिस नु पीड़त तो वीडियो कॉन्फ्रेंसिंग जरिए बयान लैण दे लई कहा गया है। घट गिनती कमिशन दे चेयरमैन वल्लों पंजाब पुलिस दी जांच दी रिपोर्ट भी मंगी गई है। केशव नाम दा मुंडा सी, ओ साडे कोल आया सी, जिहड़ा ओ इह कहिंदा है कि मैनू ਪੰਜਾਬ ਦੇ ਵਿੱਚ ਜਾ ਕੇ ਵੈਰੀਫਿਕੇਸ਼ਨ ਦੇ ਉੱਤੇ ਮੈਨੂੰ ਥੋੜ੍ਹਾ ਜਾਣ ਨੂੰ ਖਤਰਾ ਹੈ, ਔਰ ਇਸ ਕਰਕੇ ਜਾਂ ਤਾਂ ਮੇਰੀ ਵੀਡੀਓਗ੍ਰਾਫੀ ਦੇ ਤਹਿਤ ਹੀ, ਕਿਉਂਕਿ ਅੱਜ ਕੱਲ੍ਹ ਤਾਂ ਕੋਰਟ ਵੀ ਵੀਡੀਓਗ੍ਰਾਫੀ ਦੇ ਤਹਿਤ ਅਗਵਾਈਆਂ ਕਰਦੀ ਹੈ, ਔਰ ਵੀਡੀਓਗ੍ਰਾਫੀ ਨਾਲ ਵਰਚੁਅਲ ਜਿਹੜੀ ਮੇਰੀ ਸਟੇਟਮੈਂਟ ਲੈ ਲਈ ਜਾਵੇ, ਜਾਂ ਫਿਰ ਮੇਰੇ ਕੋਲ ਦਿੱਲੀ ਆਣ ਕੇ ਜਿਹੜੀ ਉਹ ਪੰਜਾਬ ਪੁਲਿਸ ਜਾ ਕੇ ਉੱਥੇ ਸਟੇਟਮੈਂਟ, ਔਰ ਅਸੀਂ ਉਹਦੇ ਲਈ ਪੰਜਾਬ ਪੁਲਿਸ ਨੂੰ ਲਿਖ ਦਿੱਤਾ ਕਿ ਜਾਂ ਤਾਂ ਤੁਸੀਂ ਇਹਦੀ ਵਰਚੁਅਲ ਲਿੰਕ ਭੇਜ ਦਿਓ ਕਿ ਵਰਚੁਅਲ ਜਿਹੜੀ ਉਹਦੀ ਹੀਅਰਿੰਗ ਹੋਏਗੀ, ਜਾਂ ਫਿਰ ਉਹਦੀ ਜਿਹੜੀ ਆ ਉਹ ਅਸੀਂ ਦਿੱਲੀ ਆਵਾਂਗੇ। ਉਧਰ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਰਾਜਪਾਲ ਨੂੰ ਚਿੱਠੀ ਲਿਖ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਬੀਤੇ ਦਿਨੀ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਵਿਰੋਧੀ ਪੰਜਾਬ ਸਰਕਾਰ ਤੇ ਮੰਤਰੀ ਖਿਲਾਫ ਕਾਰਵਾਈ ਦੇ ਲਈ ਦਬਾਅ ਬਣਾ ਰਹੇ ਨੇ। ਵੇਲਾ ਛੋਟੇ ਜਿਹੇ ਬ੍ਰੇਕ ਦਾ ਹੋ ਗਿਆ। ਬ੍ਰੇਕ ਤੋਂ ਪਾਰ ਗੱਲ, ਮਾਨ ਸਰਕਾਰ ਵੱਲੋਂ ਸਹੇੜੇ ਨਵੇਂ ਵਿਵਾਦ, ਫਰਾਰ ਰਾਜੀ ਅਤੇ ਵਿਜੀਲੈਂਸ ਦੀ ਕਾਰਵਾਈ ਦੇ ਨਾਲ ਜੁੜੀਆਂ ਕੁਝ ਖਬਰਾਂ ਦੀ ਕਰਾਂਗੇ। पिछले साल खुद ही भंग किए गए इंप्रूवमेंट ट्रस्टा से नवे चेयरमैन की नियुक्ति कर मान सरकार कसूती गिर गई है। हवालाती कमिकर सिंह नू चेयरमैनी देने तो बाद विरोधी मान सरकार से हमलावर हो गए ने। उधर बर्खास्त CIG राजी की पटीशन से हाईकोर्ट सुनवाई हुई है। हाईकोर्ट के पंजाब सरकार के वलों राजी के वकीलों उस फैसले की कॉपी सौंपी गई है, जिसके आधार के उत्ते मुख्यमंत्री भगवंत मान ने राजजीत बर्खास्त की ਸੀ। ਨਾਲ ਹੀ ਗੱਲ ਸਾਬਕਾ ਸਿਹਤ ਮੰਤਰੀ ਡਾਕਟਰ ਬਲਵੀਰ ਸਿੱਧੂ ਦੀ ਕਰਾਂਗੇ, ਜਿਨ੍ਹਾਂ ਦੀ ਵਿਜੀਲੈਂਸ ਅੱਗੇ ਪੇਸ਼ੀ ਸੀ ਪਰ ਉਹ ਪੇਸ਼ ਨਹੀਂ ਹੋਏ। ਹਾਲਾਂਕਿ 5 ਜੂਨ ਨੂੰ ਉਹਨਾਂ ਨੂੰ ਮੁੜ ਤਲਬ ਕੀਤਾ ਗਿਆ। ਮਾਮਲਾ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦਾ ਹੈ। ਇੰਪਰੂਵਮੈਂਟ ਟਰੱਸਟ ਦੇ ਨਵੇਂ ਚੇਅਰਮੈਨ ਦੀ ਨਿਯੁਕਤੀ ਤੇ ਘਿਰੀ ਸਰਕਾਰ, ਸਵਾਲਾਂ ਦੀ ਭਰਮਾਰ। ਇੰਪਰੂਵਮੈਂਟ ਟਰੱਸਟ ਨਹੀਂ ਹੈ, ਉਹਨਾਂ ਦੇ ਚੇਅਰਮੈਨ ਬਣਾਏ ਜਾ ਰਹੇ ਨੇ। ਹੁਣ ਨਵੀਂ ਚੀਜ਼ ਹੈ, ਜਿਹੜਾ ਜੇਲ੍ਹਾਂ 'ਚ ਬੈਠੇ ਉਹ ਵੀ ਚੇਅਰਮੈਨ ਬਣਾਏ ਜਾ ਰਹੇ ਹਨ, ਤਾਂ ਪੰਜਾਬ ਕਿਹਦੇ ਪਾਸੇ ਜਾ ਰਿਹਾ ਹੈ? ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਥੋੜ੍ਹੀ ਬਹੁਤੀ ਜਾਣਕਾਰੀ ਜਿਹੜੀ ਹੈ, ਫੀਡਬੈਕ ਜਿਹੜਾ ਆ, ਉਹ ਥੱਲੇ ਪਾਰਟੀ ਵਰਕਰਾਂ ਕੋਲੋਂ ਵੀ ਲੈ ਲਿਆ ਕਰੋ ਕਿ ਇਸ ਵੇਲੇ ਵਿਅਕਤੀ ਕਰ ਕੀ ਰਿਹਾ। ਜੇ ਜੇਲ੍ਹ ਵਿੱਚ ਬੈਠੇ ਵਿਅਕਤੀ ਨੂੰ ਤੁਸੀਂ ਚੇਅਰਮੈਨ ਲਗਾਓਗੇ, ਫਿਰ ਤੁਹਾਡੇ ਵਰਕਰ ਜਿਹੜੇ ਆ ਉਹ ਕਿੱਥੇ ਜਾਣਗੇ? ਮਾਨ ਸਰਕਾਰ ਨੇ ਇੱਕ ਵਿਵਾਦ ਹੋਰ ਸਹੇੜ ਲਿਆ। ਦਰਅਸਲ ਪਿਛਲੇ ਸਾਲ ਭੰਗ ਕੀਤੇ ਇੰਪਰੂਵਮੈਂਟ ਟਰੱਸਟਾਂ ਦੇ ਸਰਕਾਰ ਨੇ ਨਵੇਂ ਚੇਅਰਮੈਨ ਥਾਪੇ ਨੇ। ਵਿਵਾਦ ਮਲੇਰਕੋਟਲਾ, ਮਾਛੀਵਾੜਾ ਤੇ ਨੰਗਲ ਇੰਪਰੂਵਮੈਂਟ ਟਰੱਸਟ ਦਾ ਹੈ, ਜਿਸ ਨੂੰ ਸਾਲ 2022 'ਚ ਪੰਜਾਬ ਦੀ ਆਪ ਸਰਕਾਰ ਵੱਲੋਂ ਇਹ ਕਹਿ ਕੇ ਭੰਗ ਕਰ ਦਿੱਤਾ ਗਿਆ ਕਿ ਇਹਨਾਂ ਟਰੱਸਟਾਂ ਦੇ ਨਾਲ ਸਰਕਾਰ ਦੇ ਖਜ਼ਾਨੇ ਤੇ ਵਾਧੂ ਬੋਝ ਪੈਂਦਾ ਹੈ, ਤੇ ਹੁਣ ਇਹਨਾਂ ਟਰੱਸਟਾਂ ਦੇ ਨਵੇਂ ਚੇਅਰਮੈਨ ਲਗਾ ਦਿੱਤੇ ਗਏ ਨੇ, ਤੇ ਉਹ ਵੀ ਖੁਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਮਲੇਰਕੋਟਲਾ 'ਚ ਕੇਵਲ ਜਾਗੋਵਾਲ, ਮਾਛੀਵਾੜਾ 'ਚ ਬਲਜਿੰਦਰ ਚੌਂਦਾ, ਨੰਗਲ ਰਾਮ ਮੁਕਾਰੀ, ਇਹਨਾਂ ਚੇਅਰਮੈਨ ਨਿਯੁਕਤ ਕੀਤੇ ਜਾਣ ਤੇ ਹੀ ਪੂਰਾ ਵਿਵਾਦ ਪਖਿਆ ਹੈ। ਉਧਰ ਆਨੰਦਪੁਰ ਸਾਹਿਬ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਵੀ ਸਿਆਸਤ ਪਖੀ ਹੈ, ਜਿਸਦਾ ਚੇਅਰਮੈਨ ਹਵਾਲਾਤੀ ਕਮਿਕਰ ਸਿੰਘ ਨੂੰ ਲਗਾਇਆ ਗਿਆ। ਕਮਿਕਰ ਸਿੰਘ ਤੇ IPC ਦੇ ਧਾਰਾ 306 ਤੇ 34 ਤਹਿਤ ਮਾਮਲਾ ਦਰਜ ਹੈ ਤੇ ਉਹ ਜੇਲ੍ਹ 'ਚ ਬੰਦ ਹੈ। ਚੇਅਰਮੈਨੀ ਦੀ ਸੁਣੋ, ਇੰਪਰੂਵਮੈਂਟ ਟਰੱਸਟ ਦੇ ਜੇ ਇੱਕ ਸਾਲ ਪਹਿਲੇ ਖਾਰਜ ਕਰਦੇ, ਉਹ ਇੰਪਰੂਵਮੈਂਟ ਟਰੱਸਟ ਹੀ ਨਹੀਂ ਹੈ,
ਤੇ ਪਰਸੋਂ ਮੁੱਖ ਮੰਤਰੀ ਸਾਹਿਬ ਜਿਹੜੇ ਇੰਪਰੂਵਮੈਂਟ ਟਰੱਸਟ ਨਹੀਂ ਹੈ ਉਹਨਾਂ ਦੇ ਚੇਅਰਮੈਨ ਬਣਾਏ ਜਾ ਰਹੇ ਨੇ। ਹੁਣ ਨਵੀਂ ਚੀਜ਼ ਹੈ ਜਿਹੜਾ ਜੇਲ੍ਹਾਂ 'ਚ ਬੈਠੇ ਉਹ ਵੀ ਚੇਅਰਮੈਨ ਬਣਾਏ ਜਾ ਰਹੇ ਹਨ ਤਾਂ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ? ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਨਿਯੁਕਤੀ ਕਰਨ ਤੋਂ ਪਹਿਲਾਂ ਸੀਐਮ ਹਾਊਸ ਨੂੰ ਇਸ ਗੱਲ ਨੂੰ ਦੇਖਣਾ ਚਾਹੀਦਾ ਕਿ ਕਿਹੜਾ ਬੰਦਾ ਕਿੱਥੇ ਹੈ। ਅਗਰ ਵਿਅਕਤੀ ਜੇਲ੍ਹ ਦੇ ਵਿੱਚ 306 ਦੇ ਮੁਕੱਦਮੇ ਦੇ ਅੰਦਰ ਜੇਲ੍ਹ ਵਿੱਚ ਬੰਦ ਹੈ, ਤੁਸੀਂ ਉਹਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਆਪ ਤੁਸੀਂ ਖੁਦ ਕਹਿ ਰਹੇ ਹੋ ਕਿ ਅਸੀਂ ਜ਼ੀਰੋ ਟੋਲਰੈਂਸ ਹੈ, ਅਸੀਂ ਕਿਸੇ ਨਾਲ ਵੀ ਕੋਈ ਮੁਕੱਦਮੇ ਹੈ ਕੁਛ ਹੋਰ ਹੈ ਉਹ ਅਸੀਂ ਬਰਦਾਸ਼ਤ ਨਹੀਂ ਕਰਦੇ। ਅਤੇ ਜੇ ਕੋਈ ਵਿਅਕਤੀ 306 ਦੇ ਮੁਕੱਦਮੇ ਦੇ ਅੰਦਰ ਜੇਲ੍ਹ 'ਚ ਬੰਦ ਹੈ, ਉਹਨੂੰ ਤੁਸੀਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਤਾਂ ਸੀਗਾ ਕੋਈ ਪਾਰਟੀ ਵੀ ਵਿਅਕਤੀ ਕਿਸੇ ਨੂੰ ਸਰਕਾਰੀ ਅਹੁਦਾ ਦਿੰਦੇ ਸੀਗੇ ਅਤੇ ਬੰਦੇ ਜਾ ਪਿਛੋਕੜ ਦੇਖਿਆ ਜਾਂਦਾ ਸੀ ਕਿ ਬੰਦੇ ਦੀ ਛਵੀ ਠੀਕ ਹੈ, ਠੀਕ ਹੈ, ਕੋਈ ਦਾਗ ਤਾਂ ਨਹੀਂ ਹੈ। ਅਤੇ ਹੁਣ ਤਾਂ ਆਮ ਆਦਮੀ ਪਾਰਟੀ ਦਾ ਦੇਖ ਦਾਗ ਅੱਛੇ ਲੱਗਦੇ ਹਨ। ਰਾਜਜੀਤ ਦੇ ਵਕੀਲਾਂ ਨੂੰ ਪੰਜਾਬ ਸਰਕਾਰ ਨੇ ਸੌਂਪੀ ਹੁਕਮਾਂ ਦੀ ਕਾਪੀ। ਮਾਨ ਨੇ ਕਿਉਂ ਬਿਨਾਂ ਜਾਂਚ ਕੀਤੀ ਸੀ ਅਫਸਰ ਦੀ ਬਰਖਾਸਤਗੀ? ਇਹ ਉਹੀ ਫੈਸਲੇ ਦੀ ਕਾਪੀ ਹੈ ਜੋ ਪੰਜਾਬ ਸਰਕਾਰ ਨੇ ਰਾਜਜੀਤ ਦੇ ਵਕੀਲਾਂ ਨੂੰ ਸੌਂਪੀ ਹੈ। ਇਹ ਕਾਪੀ ਮਾਨ ਸਰਕਾਰ ਦੇ ਉਸ ਫੈਸਲੇ ਦੀ ਹੈ ਜਿਸ ਦੇ ਆਧਾਰ ਤੇ ਮੁੱਖ ਮੰਤਰੀ ਮਾਨ ਨੇ 17 ਅਪ੍ਰੈਲ ਨੂੰ ਰਾਜਜੀਤ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਸੀ। ਮਾਨ ਦੀ ਕਾਰਵਾਈ ਨੂੰ 46 ਦਿਨ ਬੀਤ ਗਏ ਨੇ ਪਰ ਰਾਜਜੀਤ ਹਾਲੇ ਵੀ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਉਧਰ ਬਰਖਾਸਤ AIG ਰਾਜਜੀਤ ਨੇ ਹਾਈਕੋਰਟ 'ਚ ਪਟੀਸ਼ਨ ਪਾਈ ਸੀ ਕਿ ਉਸਨੂੰ ਸਰਕਾਰ ਦੇ ਉਸ ਫੈਸਲੇ ਦੀ ਕਾਪੀ ਦਿੱਤੀ ਜਾਏ ਜਿਸ ਦੇ ਵਿੱਚ ਉਸਨੂੰ ਬਿਨਾਂ ਜਾਂਚ ਤੋਂ ਬਰਖਾਸਤ ਕਰ ਦਿੱਤਾ ਗਿਆ ਤਾਂ ਜੋ ਅਗਲਾ ਕਾਨੂੰਨੀ ਰਾਹ ਤਿਆਰ ਕਰ ਸਕੇ। ਸਰਕਾਰ ਨੇ ਹੁਣ ਉਹੀ ਕਾਪੀ ਉਸਦੇ ਵਕੀਲਾਂ ਨੂੰ ਦੇ ਦਿੱਤੀ ਹੈ। ਪੂਰਾ ਮਾਮਲਾ ਵੀ ਦੱਸ ਦਿੰਦੇ ਹਾਂ। 28 ਮਾਰਚ ਨੂੰ ਹਾਈਕੋਰਟ 'ਚ ਬਹੁਚਰਚਿਤ ਡਰੱਗ ਮਾਮਲੇ ਦੇ ਵਿੱਚ 4 ਸੀਲਬੰਦ ਰਿਪੋਰਟਸ 'ਚੋਂ 3 ਸੀਲਬੰਦ ਰਿਪੋਰਟਸ ਖੋਲੀਆਂ ਗਈਆਂ ਸਨ ਅਤੇ ਹਾਈਕੋਰਟ ਨੇ ਮਾਨ ਸਰਕਾਰ ਨੂੰ ਰਿਪੋਰਟਸ ਦੇ ਆਧਾਰ 'ਤੇ ਕਾਰਵਾਈ ਦੇ ਹੁਕਮ ਲਗਾਏ। ਕਾਰਵਾਈ ਹੋਈ ਵੀ ਪਰ ਰਾਜਜੀਤ ਦੀ ਗ੍ਰਿਫਤਾਰੀ ਨਹੀਂ ਹੋ ਪਾਈ। ਅਜਿਹੇ 'ਚ ਸਵਾਲ ਉੱਠਣੇ ਲਾਜ਼ਮੀ ਨੇ ਕਿ ਡਰੱਗਸ ਮਾਮਲੇ 'ਚ ਵੱਡੀ ਕਾਰਵਾਈ ਦਾ ਦਮ ਭਰਨ ਵਾਲੇ ਮੁੱਖ ਮੰਤਰੀ ਮਾਨ ਕੋਲ ਇੱਕ ਟਵੀਟ ਕਰਨ ਤੋਂ ਇਲਾਵਾ ਤੇ ਪੰਜਾਬ DGP ਗੌਰਵ ਯਾਦਵ ਕੋਲ ਬੋਲਣ ਦੇ ਲਈ ਕੁਝ ਨਹੀਂ ਹੈ। ਉਧਰ ਰਾਜਜੀਤ ਅੰਡਰਗਰਾਊਂਡ ਹੋਇਆ ਅਤੇ ਕਾਨੂੰਨੀ ਮਦਦ ਦੇ ਨਾਲ ਸਰਕਾਰ 'ਤੇ ਭਾਰੀ ਪੈ ਰਿਹਾ। ਸਾਬਕਾ ਮੰਤਰੀ ਬਲਵੀਰ ਸਿੱਧੂ ਨੂੰ ਵਿਜੀਲੈਂਸ ਦੀ ਆਫ਼ਤ ਵਾਲੀ ਰਾਹਤ। ਵਿਜੀਲੈਂਸ ਨੇ ਮੰਗੇ ਜਾਇਦਾਦ ਸਬੰਧੀ ਰਿਕਾਰਡ। ਵਿਜੀਲੈਂਸ ਦੇ ਸ਼ਿਕੰਜੇ 'ਚੋਂ ਨਿਕਲਣ ਦੀ ਮਚੀ ਹੋੜ। ਕਾਂਗਰਸ ਸਰਕਾਰ 'ਚ ਸਿਹਤ ਮੰਤਰੀ ਰਹੇ ਡਾਕਟਰ ਬਲਵੀਰ ਸਿੱਧੂ ਵਿਜੀਲੈਂਸ ਜਾਂਚ ਦੇ ਘੇਰੇ 'ਚ ਨੇ। ਮਾਮਲਾ ਆਮਦਨ ਤੋਂ ਵੱਧ ਜਾਇਦਾਦ ਹੈ। 2 ਜੂਨ ਨੂੰ ਸਾਬਕਾ ਮੰਤਰੀ ਬਲਵੀਰ ਸਿੱਧੂ ਨੇ ਮੋਹਾਲੀ ਵਿਜੀਲੈਂਸ ਹੈੱਡਕੁਆਰਟਰ ਪੇਸ਼ ਹੋਣਾ ਸੀ ਪਰ ਉਹ ਪੇਸ਼ ਨਹੀਂ ਹੋਏ। ਪਰ ਮੰਤਰੀ ਨੂੰ ਕੋਈ ਰਾਹਤ ਵੀ ਨਹੀਂ ਹੈ। ਵਿਜੀਲੈਂਸ ਨੇ ਬਲਵੀਰ ਸਿੱਧੂ ਨੂੰ 5 ਜੂਨ ਨੂੰ ਮੁੜ ਤਲਬ ਕੀਤਾ। ਪਿਛਲੀ ਪੇਸ਼ੀ ਦੌਰਾਨ ਬਲਵੀਰ ਸਿੱਧੂ ਨੇ ਕਿਹਾ ਸੀ ਕਿ ਜੋ ਵੀ ਵਿਜੀਲੈਂਸ ਸਵਾਲ ਕਰੇਗੀ ਉਹ ਉਸਦਾ ਜਵਾਬ ਦੇਣਗੇ। ਨਾਲ ਹੀ ਉਹਨਾਂ ਕਿਹਾ ਕਿ ਮੇਰੀ ਤਮਾਮ ਜਾਇਦਾਦ ਰਿਕਾਰਡ ਦੇ ਵਿੱਚ ਹੈ। ਬਲਵੀਰ ਸਿੱਧੂ ਕਾਂਗਰਸ ਸਰਕਾਰ ਦੌਰਾਨ ਸਿਹਤ ਮੰਤਰੀ ਸਨ। ਕਈ ਸਾਬਕਾ ਮੰਤਰੀਆਂ ਤੇ ਵਿਧਾਇਕਾਂ ਖਿਲਾਫ ਵਿਜੀਲੈਂਸ ਨੇ ਤਫਤੀਸ਼ ਖੋਲੀ ਹੋਈ ਹੈ ਤੇ ਇਸੇ ਕੜੀ ਦੇ ਵਿੱਚ ਬਲਵੀਰ ਸਿੱਧੂ ਵੀ ਸ਼ਾਮਲ ਨੇ। ਇੱਥੋਂ ਤੱਕ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਵਿਜੀਲੈਂਸ ਰਡਾਰ ਤੇ ਨੇ। ਚੰਨੀ ਸਣੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਸਾਬਕਾ ਵਿਧਾਇਕ ਕੁਲਦੀਪ ਵੈਦ ਤੇ ਸਤਕਾਰ ਕੌਰ ਦੀ ਵਿਜੀਲੈਂਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਖੜ੍ਹੇ ਹੋ ਰਹੇ ਨੇ ਕਿ ਮਾਨ ਸਰਕਾਰ ਦੀਆਂ ਅਜਿਹੀਆਂ ਕਾਰਵਾਈਆਂ ਕਿਸੇ ਠੋਸ ਨਤੀਜੇ ਲੱਗ ਪਾਉਣਗੀਆਂ ਜਾਂ ਫਿਰ ਮਹਿਜ਼ ਸੱਤਾ ਚਮਕਾਉਣ ਦੇ ਕੰਮ ਆਉਣਗੀਆਂ। ਵੇਲੇ ਇੱਕ ਹੋਰ ਨਿੱਕੇ ਜਿਹੇ ਬ੍ਰੇਕ ਤਾਂ ਹੋ ਗਿਆ। ਬ੍ਰੇਕ ਤੋਂ ਪਾਰ ਗੱਲ, ਆਪਰੇਸ਼ਨ ਬਲੂ ਸਟਾਰ ਦੀ ਬਰਸੀ ਮੌਕੇ ਪੰਜਾਬ ਪੁਲਿਸ ਵੱਲੋਂ ਵਧਾਈ ਗਈ ਸਖ਼ਤੀ ਤੇ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਜੁੜੀਆਂ ਕੁਝ ਹੋਰ ਖ਼ਬਰਾਂ ਦੀ ਕਰਾਂਗੇ। ਆਪਰੇਸ਼ਨ ਬਲੂ ਸਟਾਰ ਦੀ ਬਰਸੀ ਮੌਕੇ ਪੰਜਾਬ ਦੇ ਵਿੱਚ ਸਖ਼ਤੀ ਵਧਾ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਕਈ ਟੁਕੜੀਆਂ ਪੁਲਿਸ ਫੋਰਸ ਦੀਆਂ ਤੈਨਾਤ ਕੀਤੀਆਂ ਗਈਆਂ ਨੇ। ਮੋਹਾਲੀ ਦੇ ਵਿੱਚ ਵੀ ਸੀਨੀਅਰ ਅਧਿਕਾਰੀਆਂ ਵੱਲੋਂ ਵੱਖ ਵੱਖ ਸੁਸਾਇਟੀਆਂ ਦੇ ਵਿੱਚ ਚੈਕਿੰਗ ਕੀਤੀ ਗਈ। ਇਸ ਦੇ ਨਾਲ ਹੀ ਫਾਜ਼ਿਲਕਾ ਦੇ ਵਿੱਚ ਇੱਕ ਵਾਰ ਫਿਰ ਤੋਂ ਪਾਕਿਸਤਾਨੀ ਡਰੋਨ ਵਾਲੀ ਸਾਜਿਸ਼ ਹੋਈ ਹੈ ਤਾਂ ਖੰਨਾ ਦੇ ਵਿੱਚ ਚੋਰਾਂ ਦੇ ਵੱਲੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਦਬੋਚ ਲਿਆ ਗਿਆ।
ਆਪਰੇਸ਼ਨ ਬਲੂ ਸਟਾਰ ਦੀ ਬਰਸੀ ਨੂੰ ਕੁਝ ਦਿਨ ਬਾਕੀ ਐਕਸ਼ਨ ਚ ਖਾਕੀ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਖ ਵੱਖ ਜਿਹੜੀਆਂ ਪੁਲਿਸ ਦੀਆਂ ਟੁਕੜੀਆਂ ਉਹਨਾਂ ਦੇ ਜ਼ਰੀਏ ਜਿਹੜੀ ਅੱਜ ਦੀ ਇਹ ਚੈਕਿੰਗ ਹੈ ਉਹ ਆਰੰਭੀ ਗਈ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਹੋਣ ਚਾਹੇ ਸੈਂਟਰ ਸਿਕਿਉਰਿਟੀ ਫੋਰਸ ਦੇ ਜਵਾਨ ਹੋਣ ਕਮਾਂਡੋ ਦੇ ਜਵਾਨ ਹੋਣ ਤਾਂ ਤਮਾਮ ਜਿਹੜੇ ਜਵਾਨ ਨੇ ਉਹਨਾਂ ਨੂੰ ਅਲੱਗ ਅਲੱਗ ਟੁਕੜੀਆਂ ਦੇ ਵਿੱਚ ਵੰਡਿਆ ਗਿਆ ਹੈਗਾ ਤਸਵੀਰਾਂ ਜ਼ਿਲ੍ਹਾ ਮੋਹਾਲੀ ਦੀਆਂ ਨੇ ਜਿੱਥੇ ਸੀਨੀਅਰ ਅਧਿਕਾਰੀਆਂ ਵੱਲੋਂ ਵੱਖ ਵੱਖ ਸੁਸਾਇਟੀਆਂ 'ਚ ਤਲਾਸ਼ੀ ਮੁਹਿੰਮ ਚਲਾਈ ਗਈ ਹੈ ਅਤੇ ਇਹ ਪੰਜਾਬ ਪੁਲਿਸ ਦਾ ਕੋਡਨ ਐਂਡ ਸਰਚ ਆਪਰੇਸ਼ਨ ਹੈ ਤਸਵੀਰਾਂ 'ਚ ਨਜ਼ਰ ਆ ਰਿਹਾ ਮੋਹਾਲੀ ਜ਼ਿਲ੍ਹੇ ਦਾ ਸੈਕਟਰ 88 ਦਾ ਇਹ ਪੂਰਵ ਪ੍ਰੀਮੀਅਮ ਅਪਾਰਟਮੈਂਟ ਹੈ ਜਿਸ ਦੇ ਚੱਪੇ ਚੱਪੇ 'ਤੇ ਪੰਜਾਬ ਪੁਲਿਸ ਦੀ ਪੈਣੀ ਨਜ਼ਰ ਸੀ ਅਤੇ ਇਕੱਲੇ ਇਕੱਲੇ ਫਲੈਟ ਨੂੰ ਤਲਾਸ਼ਿਆ ਗਿਆ ਇੱਥੇ ਕੋਈ ਗਲਤ ਅਨਸਰ ਆ ਕੇ ਨਾ ਰਹਿ ਸਕੇ ਕੋਈ ਮਤਲਬ ਤਾਂ ਵਾਰਦਾਤ ਕਰੇ ਜਿਹੜਾ ਕੋਈ ਇੱਥੋਂ ਦਾ ਜਾਣ ਆਈਡੈਂਟੀ ਵਗੈਰਾ ਨਾ ਹੋਵੇ ਇਸ ਤਰ੍ਹਾਂ ਜੇ ਕਿਸੇ ਕੋਲ ਕੋਈ ਗਲਤ ਚੀਜ਼ ਮਿਲਦੀ ਹੈ ਤਾਂ ਅਸੀਂ ਤਲਾਸ਼ ਕਰ ਰਹੇ ਉਹਦੇ ਖਿਲਾਫ਼ ਕਾਰਵਾਈ ਕੀਤੀ ਜਾਵੇ ਦੇਖ ਰਹੇ ਕਿ ਬਹੁਤ ਬਰੀਕੀ ਨਾਲ ਚੈਕਿੰਗ ਕਰ ਰਹੇ ਹੋਗੇ ਅਲਮਾਰੀਆਂ ਤੱਕ ਦੇਖੀਆਂ ਜਾ ਰਹੀਆਂ ਨੇ ਕੱਪੜੇ ਤੱਕ ਪਰੋਲੇ ਜਾ ਰਹੇ ਨੇ ਕਿ ਕੋਈ ਗਲਤ ਕਿਸੇ ਕੋਲ ਚੀਜ਼ ਨਾ ਬਰਾਮਦ ਹੋਵੇ ਹਾਂਜੀ ਬਿਲਕੁਲ ਬਿਲਕੁਲ ਸਾਡੇ ਸੀਨੀਅਰ ਅਫਸਰਾਂ ਦਾ ਹੁਕਮ ਹੈ ਕਿ ਚੰਗੇ ਤੋਂ ਬਰੀਕੀ ਨਾਲ ਚੈਕਿੰਗ ਕਰੋ ਉਸਦੇ ਮੱਦੇਨਜ਼ਰ ਅਸੀਂ ਫੋਰਸ ਲੈ ਕੇ ਸਾਰੀ ਅਤੇ ਚੈਕਿੰਗ ਕੀਤੀ ਜਾ ਰਹੀ ਹੈ ਪੂਰੇ ਬਲਾਕ 'ਚ 6 ਜੂਨ 1984 ਇਹ ਉਹ ਤਰੀਕ ਹੈ ਜਦ ਆਪਰੇਸ਼ਨ ਬਲੂ ਸਟਾਰ ਹੋਇਆ ਸੀ ਤੇ ਉਸ ਦੀ ਬਰਸੀ ਮੌਕੇ ਹੀ ਪੰਜਾਬ ਪੁਲਿਸ ਐਕਸ਼ਨ 'ਚ ਹੈ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਵਧੀ ਸਕਦੀ ਅੰਮ੍ਰਿਤਸਰ 'ਚ ਪੁਲਿਸ ਦੀਆਂ ਟੁਕੜੀਆਂ ਤੈਨਾਤ 1 ਜੂਨ ਤੋਂ 6 ਜੂਨ ਤੱਕ ਸ਼ਹੀਦੀ ਹਫ਼ਤਾ ਮਨਾਇਆ ਜਾ ਰਿਹਾ ਨਤੀਜਨ ਸੁਰੱਖਿਆ ਦੇ ਪੂਰੇ ਪ੍ਰਬੰਧ ਨੇ ਤਸਵੀਰਾਂ ਗੁਰੂਨਗਰੀ ਅੰਮ੍ਰਿਤਸਰ ਦੀਆਂ ਨੇ ਜਿੱਥੇ ਪੁਲਿਸ ਦੀਆਂ ਟੁਕੜੀਆਂ ਤੈਨਾਤ ਕੀਤੀਆਂ ਗਈਆਂ ਨੇ ਡੀਸੀਪੀ ਲਾਅ ਐਂਡ ਆਰਡਰ ਮੁਤਾਬਕ ਅੰਮ੍ਰਿਤਸਰ ਦੀ ਸੁਰੱਖਿਆ ਤੇ ਅਮਨ ਸ਼ਾਂਤੀ ਬਣਾਏ ਰੱਖਣ ਦੇ ਲਈ ਵੱਖ ਵੱਖ ਜ਼ਿਲ੍ਹਿਆਂ 'ਚੋਂ ਪੁਲਿਸ ਦੀਆਂ ਟੁਕੜੀਆਂ ਮੰਗਵਾਈਆਂ ਗਈਆਂ ਨੇ ਆਰਏਐਫ ਆਰਪੀਐਫ ਅਤੇ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਗਈ ਹੈ ਜੀ ਲਗਾਤਾਰ ਪਿਛਲੇ 15 ਦਿਨ ਤੋਂ ਅਸੀਂ ਪੂਰਾ ਵਰਕ ਕਰ ਰਹੇ ਹਾਂ ਸ਼ਹਿਰ ਦੇ ਵਿੱਚ ਔਰ ਹੁਣ ਖਾਸ ਕਰ ਜਿਹੜਾ 1 ਤਰੀਕ ਤੋਂ ਸਾਨੂੰ ਜਿੰਨੇ ਵੀ ਹੋਰ ਫੋਰਸ ਐਡ ਹੋਣੀ ਸੀ ਉਹ ਵੀ ਆ ਚੁੱਕੀ ਆ ਹੁਣ ਤਕਰੀਬਨ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਕੋਈ ਕਰੀਬ 60 ਦੇ ਪੁਆਇੰਟ ਅਸੀਂ ਸਿਲੈਕਟ ਕੀਤੇ ਆ ਜਿਹੜੇ 24 ਘੰਟੇ ਚੱਲਣਗੇ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਅਤੇ ਜ਼ਿਲ੍ਹੇ 'ਚ ਦਾਖਲ ਹੋਣ ਵਾਲੇ ਸਾਰੇ ਰਸਤਿਆਂ 'ਤੇ ਨਾਕੇਬੰਦੀ ਹੈ ਹਰ ਕਿਸੇ ਦੀ ਚੈਕਿੰਗ ਹੋ ਰਹੀ ਹੈ ਦੂਸਰੇ ਪਾਸੇ ਦਰਬਾਰ ਸਾਹਿਬ ਜਾਣ ਵਾਲੇ ਸਾਰੇ ਰਸਤਿਆਂ ਦੇ ਉੱਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ ਕੈਮਰਿਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ ਪਾਕਿਸਤਾਨ ਨੇ ਮੁੜ ਖੇਡੀ ਨਾਪਾਕ ਚਾਲ ਨਸ਼ੇ ਦੀ ਥਾਂ ਥਾਂ ਪਾਲ ਇਹ ਬੀਐਸਐਫ ਤੇ ਪੰਜਾਬ ਪੁਲਿਸ ਦਾ ਸਾਂਝਾ ਸਰਚ ਆਪਰੇਸ਼ਨ ਹੈ ਜਿਸ ਤਹਿਤ ਫਾਜ਼ਿਲਕਾ ਦੇ ਪਿੰਡ ਚੱਕ ਖੇਵਾ ਦੇ ਕਈ ਘਰਾਂ 'ਚ ਤਲਾਸ਼ੀ ਅਭਿਆਨ ਚਲਾਇਆ ਗਿਆ ਤਲਾਸ਼ੀ ਦੌਰਾਨ 2 ਸ਼ੱਕੀ ਵਿਅਕਤੀਆਂ ਨੂੰ ਵੀ ਹਿਰਾਸਤ 'ਚ ਲਿਆ ਗਿਆ ਉਹਨਾਂ ਤੋਂ ਪੁੱਛਗਿੱਛ ਦੌਰਾਨ ਖੁਲਾਸੇ ਦੇ ਆਧਾਰ ਤੇ ਉਕਤ ਵਿਅਕਤੀ ਦੇ ਘਰੋਂ 3 ਪੈਕੇਟ ਹੈਰੋਇਨ ਵੀ ਬਰਾਮਦ ਹੋਈ ਹੈ ਅਧਿਕਾਰੀਆਂ ਮੁਤਾਬਕ ਇਹ ਖੇਪ ਸ਼ਾਇਦ ਕੁਝ ਦਿਨ ਪਹਿਲਾਂ ਡਰੋਨ ਰਾਹੀਂ ਸੁੱਟੀ ਗਈ ਸੀ ਅਤੇ ਘਰ ਦੇ ਅੰਦਰ ਹੀ ਛੁਪਾ ਲਈ ਗਈ ਉਧਰ ਪੁਲਿਸ ਨੇ ਮਾਮਲਾ ਦਰਜ ਕਰ ਅਗੇਰਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੈਨੂੰ ਤਾਂ ਨਹੀਂ ਪਤਾ ਜੀ ਅਸੀਂ ਇੱਥੇ ਬੈਠੇ ਸੀ ਦੋ 3 ਬੰਦੇ ਗੱਲਾਂ ਕਰ ਰਹੇ ਸੀ ਉੱਪਰੋਂ ਆ ਕੇ ਬੰਦੇ ਗਿਰੇ ਦੋ ਇਹੋ ਚਸ਼ਮਦੀਦ ਨੇ ਜਿਨ੍ਹਾਂ ਨੇ ਪੁਲਿਸ ਚੋਰ ਦੇ ਪਕੜਮ ਪਕੜੀ ਖੇਡ ਨੂੰ ਅੱਖੀ ਵੇਖਿਆ ਦਰਅਸਲ ਖੰਨਾ ਨਵਾਂ ਸ਼ਹਿਰ ਮਾਰਗ ਉੱਪਰ ਪੁਲਿਸ ਦੀ ਗੱਡੀ 'ਚੋਂ ਛਾਲ ਮਾਰ ਕੇ 3 ਚੋਰ ਭੱਜੇ ਨੇ ਅਤੇ ਚੋਰਾਂ ਨੇ ਕਰੀਬ 30 ਫੁੱਟ ਉੱਚੇ ਪੁਲ ਤੋਂ ਥੱਲੇ ਛਾਲ ਮਾਰੀ ਜਿਸ ਦੇ ਨਾਲ ਇੱਕ ਚੋਰ ਜ਼ਖਮੀ ਹੋ ਗਿਆ ਪੁਲਿਸ ਨੇ ਪਿੱਛਾ ਕਰ ਹਾਲਾਂਕਿ ਉਹਨਾਂ ਨੂੰ ਫੜ ਲਿਆ ਤੇ CIA ਸਟਾਫ ਲੈ ਗਏ ਨੇ ਅਸੀਂ ਤਾਂ ਦੇਖਿਆ ਵੀ ਅਸੀਂ ਉਰੇ ਖੜੇ ਸੀਗੇ ਉੱਪਰੋਂ ਦੋ ਹੀ ਬੰਦੇ ਇੱਕਦਮ ਛੰਗਾਲ ਮਾਰੀ ਉਹਨਾਂ ਨੇ ਫਿਰ ਇੱਧਰ ਨੂੰ ਨਿਕਲ ਗਏ ਹਾਂਜੀ ਮਲੂਦ ਥਾਣਾ ਅਧੀਨ ਆਉਂਦੀ ਸਿਆਰ ਚੌਂਕੀ ਦੀ ਪੁਲਿਸ ਨੇ 29 ਮਈ ਨੂੰ ਚੋਰ ਗਿਰੋਹ ਦੇ 3 ਮੈਂਬਰ ਸਾਗਰ ਵਿਜੇ ਤੇ ਰਾਹੁਲ ਨੂੰ ਗ੍ਰਿਫ਼ਤਾਰ ਕੀਤਾ ਸੀ ਇਹ 3 ਪੁਲਿਸ ਰਿਮਾਂਡ ਤੇ ਚੱਲ ਰਹੇ ਸਨ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਨ ਮਗਰੋਂ ਵੀਰਵਾਰ ਦੀ ਸ਼ਾਮ ਨੂੰ ਪੁੱਛਗਿੱਛ ਦੇ ਲਈ CIA ਸਟਾਫ ਲਿਆਂਦਾ ਜਾ ਰਿਹਾ ਸੀ ਪਰ ਇਹਨਾਂ ਪੁਲਿਸ ਨੂੰ ਚਕਮਾ ਦੇਣ ਦੀ ਨਾਕਾਮਯਾਬ ਕੋਸ਼ਿਸ਼ ਕੀਤੀ ਤੇ ਫੜੇ ਗਏ ਵੇਲਾ ਇੱਕ ਹੋਰ ਨਿੱਕੇ ਜਿਹੇ ਬ੍ਰੇਕ ਦਾ ਤੁਸੀਂ ਕਿਤੇ ਨਾ ਜਾਣਾ ਜਲਦ ਹਾਜ਼ਰ ਹੁੰਦੇ ਹਾਂ
लुधियाना दे ट्रांसपोर्टरां दे वल्लों रीजनल ट्रांसपोर्ट दफ्तर दा घेराव कीता गया। मंग कीती जा रही है कि उन्हां नूं जो खजल खुआरी दफ्तरां दे विच चलनी पैंदी है उसका निपटारा किया जाए। उधर दोराहा नहर दे विचों भारी असला गोताखोरां नूं बरामद होया है। तो नाल ही गल उस नौजवान की करांगे जो कि फरीदकोट दे नाल ताल्लुक रखता है लेकिन वह कैनेडा दे विच विधायक चुनिया गया है। पानी नहर का उतर गया सीगा, असी तो सिक्का सुक्का खोजने वास्ते आए सीगा जी। नहर में गोता लाया तो गोली का बड़ा हुआ बोड़ी मिला। एक गोताखोर कन्हैया कुमार ने जो मजदूर वर्ग दे नाल ताल्लुक रखते ने ते दोराहा सरहंद नहर च लोहा या फिर सिक्के लभन दे लई गोता लाउंदे ने पर करीब 25 किलो AK-47 हथियार दियां गोलियां लभ लैंदे ने। नहर च भारी असला होण दा पता लगन ते तुरंत सरपंच नूं सूचित कीता जांदा है ते पुलिस दी मदद दे नाल असले नूं नहर चों बाहर कढ़िया गया। पानी नहर का उतर गया सीगा, असी तां सिक्का सुक्का खोजने वास्ते आए सीगा जी। नहर में गोता लाया तो गोली का बड़ा हुआ बॉडी मिला। फिर हमने सरपंच जी को बताया, सरपंच जी ने नाले पुलिस चौकी को खबर किया, पुलिस वाले आए उससे कटवाए गए। ये कितनी गोलियां थी जी? होगा कम से कम 25-30 किलो। पायल DSP हरसिमरत मुताबक नहर चो बरामद एक कारतूस जिंदा कारतूस ने अते .30 राइफल दे कारतूस ने। इस राइफल दी वरतों पुराने समयां च पुलिस करिया करती सी। ਗੋਤਾਖੋਰਾਂ ਤੋਂ ਡੂੰਘਾਈ ਨਾਲ ਉਹਦੀ ਸਰਚ ਕਰਾਈ ਗਈ ਆਲੇ ਦੁਆਲੇ, ਤਾਂ ਉਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਜਿਹੜੇ ਹੈਗੇ ਰਾਊਂਡ ਵੱਖਰੇ ਵੱਖਰੇ ਬੋਲ ਦੇ ਉੱਤੇ ਪਾਏ ਗਏ ਸੀਗੇ। ਜਦੋਂ ਉਹਨਾਂ ਨੂੰ ਬਾਹਰ ਕਢਾ ਕੇ ਚੈੱਕ ਕੀਤਾ ਗਿਆ ਤਾਂ ਉਹ ਰਾਊਂਡ ਜਿਹੜੇ ਕਾਫੀ ਗਲੇ ਹੋਏ ਸੀ, ਜੰਗਾਲ ਲੱਗਿਆ ਹੋਇਆ ਸੀ ਅਤੇ ਕਾਫੀ ਪੁਰਾਣੇ ਜਿਹੜੇ ਜਾਪਦੇ ਸੀਗੇ ਜਿਹੜੇ ਰਾਊਂਡ ਸੀਗੇ, ਜਿਹਨਾਂ ਨੂੰ ਲਿਆ ਕੇ ਜਿਹੜਾ ਦੀ ਉਹਨਾਂ ਦਾ ਪਲੰਦਾ ਤਿਆਰ ਕਰਕੇ ਜਿਹੜੀ ਰਫਟ ਪਾ ਦਿੱਤੀ ਗਈ ਆ ਅਤੇ ਜਿਹੜਾ ਉਹਦਾ ਡਿਊ ਪ੍ਰੋਸੀਜਰ ਆ ਉਹ ਫੋਲੋ ਕਰਕੇ ਜਿਹਨਾਂ ਨੂੰ ਬਾਅਦ 'ਚ ਜਿਹੜਾ ਹੈਗਾ ਡਿਸਪੋਜ਼ ਆਫ ਕੀਤਾ ਜਾਵੇਗਾ। ਇਹਨਾਂ ਖਬਰਾਂ ਦੇ ਨਾਲ ਇਸ ਬੁਲਟਿਨ 'ਚ ਨਹੀਂ ਸੀ, ਦੇਸ਼ ਦੁਨੀਆ ਅਤੇ ਪੰਜਾਬ ਦੀ ਹਰ ਵੱਡੀ ਖਬਰ ਦੇ ਲਈ ਤੁਸੀਂ ਦੇਖਦੇ ਰਹੋ ABP ਸਾਂਝਾ।